ਆ ਦੇਖੋ ਜੀ, ਹੁਣ ਮੇਰੇ ਮਗਰ ਭੱਜਦਾ ਪਿਆ ਕਿਉਂਕਿ ਇਹਨੂੰ ਮਿਲਣਾ ਦੁੱਧ। ਕੀ ਜੀ ਇਹਨੂੰ ਹੈ ਕੀ ਜੀ ਮੇਰੇ ਪੈਰਾਂ 'ਚ ਘੁੰਮੀ ਜਾਊਗਾ ਹੁਣ ਕਮਲੇ। ਕੀ ਜੀ ਇਹਨੂੰ ਹੈ ਚਾਹੀਦਾ ਕੀ ਹੈ? ਦੁੱਧ ਦੇ ਰਿਹਾ। ਦੇਖੋ ਥੋੜ੍ਹਾ ਜਿਹਾ ਦੁੱਧ ਦਾ ਕਰਤਾ ਗਰਮ, ਉਹਦੇ ਵਿੱਚ ਮਿਲਾਵਾਂਗੇ ਥੋੜ੍ਹਾ ਜਿਹਾ ਪਾਣੀ ਅੱਗੇ ਜਾ ਗਰਮ ਨਾਲ ਥੋੜ੍ਹਾ ਮਿਕਸ ਵੀ ਹੋ ਜਾਏ। ਪਾਣੀ ਘੱਟ ਦਿੰਦਾ। ਚੱਲ ਇਹਨੂੰ ਪਾਉਂਦੇ ਹਾਂ। ਆ ਦੇਖ ਲਓ ਖੜਾ ਹੋ ਗਿਆ ਉੱਪਰ। ਆ ਜਾ। ਉਹ ਯਾਰ ਤੇਰਾ ਮੈਟ ਕਿੱਥੇ? ਤੇਰੀ ਮੈਟ ਲੈ ਚਲੋ ਛੜਾ ਕਿੰਗ ਸਿੰਘ ਪੀਏਗਾ।